सो इस क्वेश्चन ਦੇ ਵਿੱਚ ਵੀ ਅਸੀਂ ਆਪਣੀ ਉਹੀ ਚਾਰ ਸਟ੍ਰੈਟਜੀਜ਼ ਯੂਜ਼ ਕਰਾਂਗੇ ਕਿਉਂਕਿ ਇਹ ਕੁਐਸਚਨ ਥੋੜਾ ਵੱਡਾ ਹੈ ਮਤਲਬ ਸੈਂਟੈਂਸਸ ਲੌਂਗਰ ਨੇ ਤੇ ਲੋਟ ਆਫ ਕੰਟੈਂਟ ਅਸੀਂ ਕਵਰ ਕਰਨਾ ਸੋ ਅਸੀਂ ਇੱਕ ਵਾਰੀ ਦੇਖਾਂਗੇ ਕਿ ਸਾਡਾ ਜਦੋਂ ਕੋਈ ਵੱਡਾ ਕੁਐਸਚਨ ਆ ਜਾਂਦਾ ਹੈ ਕਿ ਉਦੋਂ ਵੀ ਸਾਡੀ ਸਟ੍ਰੈਟਜੀਜ਼ ਕੰਮ ਕਰਦੀਆਂ ਕਿ ਨਹੀਂ ਕਰਦੀਆਂ ਪਹਿਲਾਂ ਇੱਕ ਵਾਰੀ ਦੇਖਾਂਗੇ ਕਿ ਸਾਡੀ ਸਟ੍ਰੈਟਜੀਜ਼ ਕੀ ਨੇ so let's take a look at our strategies or steps that we use. So we have 4 steps. The first step ਆ ਕਿ independent sentence ਲੱਭਣਾ ਜਿਹੜਾ ਕਿਸੇ ਹੋਰ sentence ਤੇ depend ਨਾ ਕਰਦਾ ਹੋਵੇ ਤਾਂ ਕਿ ਅਸੀਂ ਮਤਲਬ ਉਹ ਤੋਂ ਕੋਈ topic introduce ਹੋਏ ਤੇ ਉਹ ਸਾਡਾ ਹੋਏਗਾ first sentence ਮਤਲਬ ਕਿ independent sentence find ਕਰਨਾ ਤੇ first sentence find ਕਰਨਾ is like same thing. Step 2 ਆ ਕਿ connection ਬਣਾਉਣਾ ਕਿ 2 ਜਾਂ 3 ਸੈਂਟੈਂਸਸ ਦੇ ਵਿੱਚ ਤੁਸੀਂ ਕਨੈਕਸ਼ਨ ਲੱਭ ਲੈਂਦੇ ਹੋ ਕਿ ਇਹ ਸੈਂਟੈਂਸ ਇਹਦੇ ਨਾਲ ਕਨੈਕਟਡ ਹੈ ਇਸ ਤੋਂ ਬਾਅਦ ਆ ਸਕਦਾ ਇਸ ਤੋਂ ਪਹਿਲਾਂ ਆ ਸਕਦਾ ਜਾਂ ਇਹਨਾਂ ਦੋਵਾਂ ਦੇ ਸੈਂਟੈਂਸਸ ਦੇ ਵਿੱਚ ਕੋਈ ਕਨੈਕਸ਼ਨ ਹੈ ਕਿ ਰਿਲੇਟਡ ਹੋ ਸਕਦੇ ਆ ਇੱਕ ਦੂਜੇ ਦੇ ਉਹ ਅਸੀਂ ਫਾਈਂਡ ਕਰਾਂਗੇ ਤੇ ਜਦੋਂ ਅਸੀਂ ਇੱਕ ਇੰਡੀਪੈਂਡੈਂਟ ਸੈਂਟੈਂਸ ਫਾਈਂਡ ਕਰ ਲਿਆ ਤੇ ਕਨੈਕਸ਼ਨ ਇੱਕ ਦੋ ਫਾਈਂਡ ਕਰ ਲਿਆ ਫਿਰ ਅਸੀਂ ਆਪਣੀ ਤੀਸਰੇ ਤੇ ਸਭ ਤੋਂ ਇੰਪੋਰਟੈਂਟ ਸਟੈਪ ਤੇ ਆਵਾਂਗੇ ਉਹ ਹੈ ਅਰੇਂਜ ਸੈਂਟੈਂਸਸ ਜਦੋਂ ਅਸੀਂ ਇੱਕ ਇੰਡੀਪੈਂਡੈਂਟ ਸੈਂਟੈਂਸ ਵੀ ਫਾਈਂਡ ਕਰ ਲਿਆ ਇੱਕ ਦੋ ਕਨੈਕਸ਼ਨ ਵੀ ਬਣਾ ਲਿਆ ਤੇ ਸੈਂਟੈਂਸ ਨੂੰ ਅਰੇਂਜ ਕਰਨਾ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ ਕਿਉਂਕਿ ਥੋੜੀ ਜਿਹੀ ਸੈਂਸ ਬਣ ਜਾਂਦੀ ਪੈਰਾਗ੍ਰਾਫ ਦੀ ਕਿ ਪੈਰਾਗ੍ਰਾਫ ਦੇ ਵਿੱਚ ਚੱਲ ਕੀ ਰਿਹਾ ਪੈਰਾਗ੍ਰਾਫ ਦਾ ਫਲੋ ਕੀ ਹੈ ਕਿੱਧਰ ਜਾ ਰਿਹਾ ਹੈ ਕਿਹੜੇ ਸੈਂਟੈਂਸ ਨੂੰ ਅਸੀਂ ਕਿੱਥੇ ਲਗਾਉਣਾ ਹੈ ਇੱਕ ਵਾਰੀ ਅਸੀਂ ਪੜ੍ਹ ਵੀ ਲੈਂਦੇ ਹਾਂ ਤੇ ਥੋੜੀ ਜਿਹੀ ਸੈਂਸ ਬਣ ਜਾਂਦੀ ਹੈ ਤੇ ਅਰੇਂਜ ਕਰਨਾ ਹੋਰ ਜ਼ਿਆਦਾ ਸੌਖਾ ਹੋ ਜਾਂਦਾ ਸਟੈਪ 4 ਹੈ ਕਲੋਜ਼ਿੰਗ ਸੈਂਟੈਂਸ ਲੱਭਣਾ ਤੇ ਐਂਡ ਦੇ ਵਿੱਚ ਕਲੋਜ਼ਿੰਗ ਸੈਂਟੈਂਸ ਲੱਭਣ ਦੇ ਨਾਲ ਇੱਕ ਵਾਰੀ ਅਸੀਂ ਫਿਰ ਤੋਂ ਰੀਡ ਕਰਾਂਗੇ ਤਾਂ ਕਿ ਅਸੀਂ ਦੇਖ ਸਕੀਏ ਕਿ ਜੋ ਅਸੀਂ ਲਿਖਿਆ ਹੈ ਜੋ ਅਸੀਂ ਅਰੇਂਜ ਕੀਤਾ ਹੈ ਉਹਦੀ ਕੋਈ ਸੈਂਸ ਵੀ ਬਣ ਰਹੀ ਹੈ ਕਿ ਨਹੀਂ ਬਣ ਰਹੀ ਹੁਣ ਆ ਜਾਣੇ ਵਾਪਸ ਆਪਣੇ ਕੁਐਸਚਨ ਤੇ ਸਭ ਤੋਂ ਪਹਿਲਾਂ ਸਟੈਪ 1 ਚ ਅਸੀਂ ਫਾਈਂਡ ਕਰਾਂਗੇ इंडिपेंडेंट सेंटेंस this इंडिपेंडेंट सेंटेंस फाइंड करने वास्ते ਅਸੀਂ यूज करते हैं एलिमिनेशन स्ट्रेटजी सो पहले तीन वर्ड रीड करने हैं ते पहले तीन वर्डों ਦੇ ਵਿੱਚ ਹੀ डिसाइड कर लेना है कि इंडिपेंडेंट सेंटेंस है या नहीं बट अब ब्रिंगिंग नो बट ਤੇ ਪਤਾ ਲੱਗ ਗਿਆ ਕਿ ਇੱਥੋਂ ਅਸੀਂ ਸੈਂਟੈਂਸ ਨਹੀਂ ਸ਼ੁਰੂ ਕਰ ਸਕਦੇ children like him ਕੌਣ ਆ ਸਾਨੂੰ ਨਹੀਂ ਪਤਾ ਇਸ ਲਈ ਨਹੀਂ ਕਰ ਸਕਦੇ one of the recommendations ਨਹੀਂ यूज ਕਰ ਸਕਦੇ ਕਿਉਂਕਿ ਸਟਾਰਟਿੰਗ ਦੇ ਵਿੱਚ ਹੀ ਅਸੀਂ recommendations ਸ਼ੁਰੂ ਨਹੀਂ ਕਰ ਸਕਦੇ ਦੇਣੀਆਂ he went to he ਕੌਣ ਆ ਨਹੀਂ ਪਤਾ will not go with it ਹੁਣ ਆ ਗਿਆ ਪੰਜਵਾਂ sentence that is the last sentence so obviously ਇਹ ਉਹੀ sentence ਹੈ ਜਿਹੜਾ independent sentence ਆ so ਇਹਨੂੰ ਅਸੀਂ ਪੜਾਂਗੇ ਤੇ ਦੇਖਾਂਗੇ ਕਿ independent sentence ਕਿੱਦਾਂ ਦਾ ਹੁੰਦਾ so according to Australian Institute of Family Studies in 2014 a 11-year-old boy was unable to live with his family due to child abuse so ਇੱਥੇ ਉਹਨਾਂ ਨੇ ਇੱਕ topic introduce ਕੀਤਾ ਉਹਨਾਂ ਨੇ ਕਿਹਾ ਕਿ ਇੱਕ 11 ਸਾਲ ਦਾ ਲੜਕਾ ਹੈ ਜਿਹੜਾ ਮਤਲਬ ਕਿ ਆਪਣੀ ਫੈਮਿਲੀ ਦੇ ਨਾਲ ਨਹੀਂ ਰਹਿ ਸਕਦਾ ਕਿਉਂਕਿ ਚਾਈਲਡ ਅਬਿਊਜ਼ ਦੀ ਵਜ੍ਹਾ ਨਾਲ ਕਿਉਂਕਿ ਉਹਨੂੰ ਅਬਿਊਜ਼ ਕੀਤਾ ਗਿਆ ਸੋ 2014 ਦੀ ਗੱਲ ਹੈ ਸੋ ਇੱਕ ਟੌਪਿਕ ਇੰਟਰੋਡਿਊਸ ਹੋ ਗਿਆ ਹੁਣ ਸਾਰਾ ਪੈਰਾਗ੍ਰਾਫ ਇਹਦੇ ਆਲੇ ਦੁਆਲੇ ਇਹ ਤੋਂ ਫਲੋ ਡਾਊਨ ਕਰੇਗਾ ਇਹਦੇ ਆਲੇ ਦੁਆਲੇ ਰਹੇਗਾ ਮਤਲਬ ਕਿ ਇਸੇ ਏਰੀਆ ਦੇ ਆਲੇ ਦੁਆਲੇ ਕਿ ਬੱਚਾ 11 ਸਾਲ ਦਾ ਬੱਚਾ ਹੈ ਉਹਨਾਂ ਚਾਈਲਡ ਅਬਿਊਜ਼ ਹੋਈ ਹੈ ਉਹਦੀ ਕੋਈ ਫੈਮਿਲੀ ਨਹੀਂ ਹੈਗੀ ਇਸ ਟਾਈਮ ਸੋ ਸਾਡਾ ਪਹਿਲਾ ਸੈਂਟੈਂਸ ਹੋ ਗਿਆ ਲਾਸਟ ਵਾਲਾ ਸੋ ਸਭ ਤੋਂ ਹੁਣ ਅਸੀਂ ਆਵਾਂਗੇ ਆਪਣੇ ਦੂਸਰੇ ਸਟੈਪ ਤੇ ਸਾਡਾ ਦੂਸਰਾ ਸਟੈਪ ਕੀ ਹੈ ਕਨੈਕਸ਼ਨਸ ਬਣਾਉਣੇ ਸੋ ਹੁਣ ਅਸੀਂ ਫਾਈਂਡ ਕਰਾਂਗੇ ਕਨੈਕਸ਼ਨਸ ਦੇਖਾਂਗੇ ਕਿ ਕਿਹੜੇ ਸੈਂਟੈਂਸ ਦਾ ਕਿਹੜੇ ਸੈਂਟੈਂਸ ਨਾਲ ਕਨੈਕਸ਼ਨ ਬਣਦਾ ਪਹਿਲਾਂ ਅਸੀਂ ਇਹਨੂੰ ਮਾਰਕ ਕਰ ਲੈਂਦੇ ਕਿਉਂਕਿ ਇਹ ਸਾਡਾ ਪਹਿਲਾ ਸੈਂਟੈਂਸ ਆ ਇਹਨੂੰ ਰਫਲੀ ਮਾਰਕ ਕਰ ਲਾਂਗੇ 1 ਸੋ ਹੁਣ ਅਸੀਂ ਇਹਨੂੰ ਪੜਾਂਗੇ ਬਟ upbringing in the foster care system means he has no one to help him it's not his fault yet he is being penalized for something he can change so children like him involved with child protective services were shown to have consistently low average math and reading standardized test scores so ਇੱਥੇ ਗੱਲ ਹੋਈ ਟੈਸਟ ਸਕੋਰਸ ਦੀ ਟੈਸਟ ਸਕੋਰਸ ਮਤਲਬ ਐਕੈਡੈਮਿਕਸ ਦੀ ਗੱਲ ਹੋਈ ਕਿ ਉਹਦੇ ਨੰਬਰ ਕਿੰਨੇ ਨੇ ਸੋ ਉਹਨਾਂ ਨੇ ਕਿਹਾ ਕਿ ਜਿਹੜੇ ਇਹਦੇ ਵਰਗੇ ਬੱਚੇ ਨੇ ਉਹਨਾਂ ਦੇ ਨੰਬਰ ਘੱਟ ਨੇ ਕਿਉਂਕਿ ਲਾਈਕ ਇਹਦੇ ਵਰਗੇ ਬੱਚੇ ਜਿਹੜੇ ਚਾਈਲਡ ਪ੍ਰੋਟੈਕਟਿਵ ਸਰਵਿਸਿਜ਼ 'ਚ ਰਹਿ ਰਹੇ ਨੇ ਉਹਨਾਂ ਦੇ ਐਵਰੇਜ ਮੈਥ ਤੇ ਰੀਡਿੰਗ ਸਟੈਂਡਰਡਾਈਜ਼ਡ ਟੈਸਟ ਸਕੋਰ ਜਿਹੜੇ ਨੇ ਉਹ ਲੋ ਨੇ ਕੰਸਿਸਟੈਂਟਲੀ ਲੋ ਨੇ So ਹੁਣ ਅਸੀਂ ਪੜਾਂਗੇ ਅਗਲਾ sentence that is one of the recommendations was to send him to his relatives who were willing to take care until he was 18 this resulted a positive outcome in academic achievement so ਇੱਥੇ ਫਿਰ ਤੋਂ ਗੱਲ ਆਈ academic achievement ਦੀ so ਇੱਥੇ ਅਸੀਂ academics ਦੀ ਗੱਲ ਕਰ ਰਹੇ ਇੱਥੇ academic achievement ਦੀ ਗੱਲ ਆ ਗਈ so ਇੱਥੇ ਅਸੀਂ connection find ਕਰ ਲਿਆ ਸੋ ਇਹ ਦੋ ਸੈਂਟੈਂਸਸ ਇੱਕ ਦੂਜੇ ਦੇ ਨਾਲ ਰਿਲੇਟਡ ਨੇ ਕਿ ਇੱਥੇ ਉਹਨਾਂ ਨੇ ਪ੍ਰੋਬਲਮ ਇੰਟਰੋਡਿਊਸ ਕੀਤੀ ਫਿਰ ਅੱਗੇ ਰეკਮੈਂਡੇਸ਼ਨਸ ਦਿੱਤੀਆਂ
So he went to 2 schools while he was in foster care, and one was Bear Beacon School, formerly Bar Beacon Language College, is a mixed comprehensive for foster children. So ਇੱਥੇ ਇਹ ਵੀ ਇੱਕ ਹੋਰ ਸੈਂਟੈਂਸ ਵਿੱਚ ਐਡ ਹੋ ਗਿਆ ਕਿ ਕੀ ਕਹਿੰਦੇ ਆਪਣਾ ਸਭ ਤੋਂ ਪਹਿਲਾਂ ਉਹ ਸਕੂਲ ਜਾ ਰਿਹਾ। ਹੁਣ ਤਿੰਨ ਸੈਂਟੈਂਸ ਇੱਥੇ ਕਨੈਕਟਡ ਨੇ, ਤਿੰਨ ਸੈਂਟੈਂਸ ਨੇ, ਤਿੰਨਾਂ ਦੇ ਵਿੱਚ ਪੜ੍ਹਾਈ ਦੀ ਗੱਲ ਹੋ ਰਹੀ ਹੈ, ਇਹਦੇ ਵਿੱਚ ਵੀ ਪੜ੍ਹਾਈ ਦੀ ਗੱਲ ਹੋ ਰਹੀ ਹੈ, ਐਵਰੇਜ ਮੈਥ, ਇਹਦੇ ਵਿੱਚ ਐਕੈਡੈਮਿਕ ਅਚੀਵਮੈਂਟ, ਇਹਦੇ ਵਿੱਚ ਸਕੂਲੇ ਗਿਆ। ਸੋ ਓਬਵੀਅਸਲੀ ਸਾਡੇ ਕੋਲ ਕਨੈਕਸ਼ਨ ਬਣ ਗਏ ਨੇ। ਹੁਣ ਅਸੀਂ ਤੀਸਰੇ ਸਟੈਪ ਤੇ ਆ ਜਾਵਾਂਗੇ। ਤੀਸਰਾ ਸਟੈਪ ਹੈ ਰੀਅਰੇਂਜ ਕਰਨਾ। ਹੁਣ ਅਸੀਂ ਰੀਅਰੇਂਜ ਕਰਨਾ ਸ਼ੁਰੂ ਕਰਾਂਗੇ। ਸੋ ਓਬਵੀਅਸਲੀ ਸਾਨੂੰ ਪਤਾ ਹੈ ਕਿ ਇਹ ਜਿਹੜਾ ਇਹ ਪਹਿਲੇ ਨੰਬਰ ਤੇ ਆਏਗਾ, ਕਿਉਂਕਿ ਇਹਨੂੰ ਅਸੀਂ ਫਾਈਂਡ ਕਰ ਲਿਆ ਸੀਗਾ ਪਹਿਲਾਂ ਹੀ। ਹੁਣ ਅਸੀਂ ਦੇਖਾਂਗੇ ਕਿ 2014 ਦੇ ਵਿੱਚ 11 ਸਾਲ ਦੇ ਬੱਚੇ ਕੋਲ ਰਹਿਣ ਵਾਸਤੇ ਜਗ੍ਹਾ ਨਹੀਂ ਸੀ, ਕਿਉਂਕਿ ਉਹ ਆਪਣੀ ਫੈਮਿਲੀ ਨਾਲ ਨਹੀਂ ਰਹਿ ਸਕਦਾ। ਸੋ ਉਹਨੂੰ ਕਿੱਥੇ ਪਾਲਿਆ ਪੁੱਛਿਆ ਜਾਏਗਾ? ਓਬਵੀਅਸਲੀ ਫੋਸਟਰ ਕੇਅਰ ਸਿਸਟਮ ਦੇ ਵਿੱਚ। ਸੋ upbringing in the foster care system means he has no one to help him. ਸੋ ਇਹ ਆ ਗਿਆ ਦੂਸਰੇ ਨੰਬਰ ਤੇ, ਕਿਉਂਕਿ ਅਸੀਂ ਇੱਕ ਵਾਰੀ ਪੈਰਾਗ੍ਰਾਫ ਨੂੰ ਤਾਂ ਪੜ੍ਹ ਲਿਆ ਤੇ ਥੋੜੀ ਜਿਹੀ ਸੈਂਸ ਬਣ ਗਈ ਦਿਮਾਗ 'ਚ। So it's not his fault, yet he is being penalized for something he can't change. So ਹੁਣ ਥੋੜੀ ਜਿਹੀ ਹੋਰ ਸੈਂਸ ਬਣ ਗਈ। ਤੇ ਹੁਣ ਸਾਡੇ ਕੋਲ ਤਿੰਨ ਸੈਂਟੈਂਸ ਨੇ ਰਿਲੇਟਡ ਟੂ ਸਟੱਡੀਜ਼। ਹੁਣ ਇਹਨਾਂ ਨੂੰ ਅਸੀਂ ਕਿੱਦਾਂ ਅਰੇਂਜ ਕਰਾਂਗੇ, ਕਿਹੜਾ ਪਹਿਲਾਂ ਆਏਗਾ ਕਿਹੜਾ ਬਾਅਦ ਚੋਂ ਆਏਗਾ। ਹੁਣ ਅਸੀਂ ਕਨੈਕਸ਼ਨ ਤਾਂ ਫਾਈਂਡ ਕਰ ਲਿਆ, ਪਰ ਹੁਣ ਇਹ ਫਾਈਂਡ ਕਰਨਾ ਵੀ ਬਹੁਤ ਜ਼ਰੂਰੀ ਹੈ ਕਿ ਕਿਹੜਾ ਪਹਿਲਾਂ ਆਏਗਾ ਤੇ ਕਿਹੜਾ ਬਾਅਦ ਚੋਂ ਆਏਗਾ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਥੋੜਾ ਜਿਹਾ ਸੋਚਾਂਗੇ ਕਿ ਜੇ ਅਸੀਂ ਉਹਦੇ ਮਾਰਕਸ ਦੀ ਗੱਲ ਕਰ ਰਹੇ ਹਾਂ ਤੇ ਪਹਿਲਾਂ ਅਸੀਂ ਸਕੂਲਸ ਦੀ ਗੱਲ ਕਰਾਂਗੇ ਕਿ ਕਿਹੜੇ ਸਕੂਲ 'ਚ ਜਾਂਦਾ, ਫਿਰ ਹੀ ਮਾਰਕਸ ਤੇ ਆਵਾਂਗੇ, ਕਿਉਂਕਿ ਮਾਰਕਸ ਸਕੂਲ ਤੋਂ ਬਾਅਦ ਆਉਂਦੇ ਨੇ ਓਬਵੀਅਸਲੀ। ਤੇ ਸਕੂਲ ਦੀ ਗੱਲ ਕਿੱਥੇ ਹੋ ਰਹੀ ਹੈ? ਹੀ ਇੱਥੇ ਹੋ ਰਹੀ ਚੌਥੇ ਸੈਂਟੈਂਸ ਦੇ ਵਿੱਚ। ਹੀ went to 2 schools while he was in foster care. ਸੋ ਇੱਥੇ ਆ ਗਿਆ ਸਾਡਾ ਚੌਥਾ ਸੈਂਟੈਂਸ, ਸੌਰੀ ਤੀਸਰਾ ਸੈਂਟੈਂਸ, ਕਿ ਉਹ ਸਕੂਲੇ ਜਾਣ ਡਿਆ ਪਿਆ ਤੇ 2 ਸਕੂਲਸ 'ਚ ਜਾਂਦਾ ਸੀਗਾ ਉਹ। ਸੋ ਹੁਣ ਸਾਨੂੰ ਇਹ ਵੀ ਲੱਭ ਗਿਆ। ਹੁਣ 2 ਸੈਂਟੈਂਸ ਰਹਿ ਗਏ ਨੇ। ਚਿਲਡਰਨ ਲਾਈਕ ਹਿਮ ਇਨਵੋਲਵਡ ਵਿਦ ਪ੍ਰੋਟੈਕਟਿਵ ਸਰਵਿਸਿਜ਼ ਵਰ ਸ਼ੋਨ ਟੂ ਹੈਵ। ਹੁਣ ਉਹ ਸਕੂਲੇ ਜਾ ਰਿਹਾ ਤੇ ਹੁਣ ਅਸੀਂ ਕਹਿ ਸਕਦੇ ਕਿ ਉਹਦੇ ਗ੍ਰੇਡ ਘਟ ਗਏ ਨੇ, ਕਿ ਪ੍ਰੋਬਲਮ ਇੰਟਰੋਡਿਊਸ ਹੋਈ ਹੈ ਕਿ ਉਹਦੇ ਵਰਗੇ ਬੱਚਿਆਂ ਦੇ ਗ੍ਰੇਡ ਕੰਸਿਸਟੈਂਟਲੀ ਲੋ ਹੁੰਦੇ ਨੇ ਮੈਥ ਤੇ ਰੀਡਿੰਗ ਦੇ ਵਿੱਚ ਸਟੈਂਡਰਡਾਈਜ਼ਡ ਟੈਸਟ ਸਕੋਰ ਦੇ ਮੁਕਾਬਲੇ। ਹੁਣ ਸਾਡੇ ਕੋਲ ਪ੍ਰੋਬਲਮ ਆ ਗਈ ਕਿ ਉਹਦੇ ਟੈਸਟ ਸਕੋਰ ਘੱਟ ਨੇ, ਤੇ ਹੋਰ ਵੀ ਬੜੀਆਂ ਸਾਰੀਆਂ ਪ੍ਰੋਬਲਮ। ਹੁਣ ਫਿਨਿਸ਼ ਕਰਾਂਗੇ ਅਸੀਂ ਇੱਕ ਰეკਮੈਂਡੇਸ਼ਨ ਦੇ ਕੇ। ਰეკਮੈਂਡੇਸ਼ਨ ਇਸ ਕਿ ਉਹ ਆਪਣੇ ਰਿਲੇਟਿਵਸ ਨਾਲ ਰਹੇਗਾ ਜਿਹੜੀ ਉਹਦੀ 18 ਸਾਲ ਤੱਕ ਟੇਕ ਕੇਅਰ ਕਰਨਗੇ, ਤੇ ਇਹਦੇ ਨਾਲ ਉਹਦਾ ਜਿਹੜਾ ਐਕੈਡੈਮਿਕ ਅਚੀਵਮੈਂਟ ਆ ਉਹਦੇ ਵਿੱਚ ਪੋਜ਼ਿਟਿਵ ਆਊਟਕਮ ਆਇਆ। ਸੋ ਇਹ ਸੀਗਾ ਸਾਡਾ 5th ਸੈਂਟੈਂਸ। ਸੋ ਸਾਡਾ ਆਰਡਰ ਬਣ ਗਿਆ 2 4 5 3 1। ਸੋ ਜਦੋਂ ਇੱਕ ਵਾਰੀ ਅਸੀਂ ਇੰਡੀਪੈਂਡੈਂਟ ਸੈਂਟੈਂਸ ਫਾਈਂਡ ਕਰ ਲੈਂਦੇ ਹਾਂ ਜਾਂ ਇੱਕ ਅੱਧਾ ਕਨੈਕਸ਼ਨ ਬਣਾ ਲੈਂਦੇ ਹਾਂ ਤੇ ਥੋੜੀ ਜਿਹੀ ਸੈਂਸ ਬਣ ਜਾਂਦੀ ਹੈ ਪੈਰਾਗ੍ਰਾਫ ਦੀ। ਬਹੁਤ ਜ਼ਿਆਦਾ ਬ੍ਰੇਕਡਾਊਨ ਹੋ ਜਾਂਦਾ ਪੈਰਾਗ੍ਰਾਫ, ਤੇ ਅਸੀਂ ਬਹੁਤ ਜ਼ਿਆਦਾ ਈਜ਼ੀਲੀ ਸੋਲਵ ਕਰ ਸਕਦੇ ਨੇ ਜਦੋਂ ਇੱਕ ਵਾਰੀ ਅਸੀਂ ਬ੍ਰੇਕਡਾਊਨ ਕਰ ਲਿਆ ਜਾਂ ਥੋੜਾ ਜਿਹਾ ਪੈਰਾਗ੍ਰਾਫ ਨੂੰ ਸਮਝ ਲਿਆ।